5 ਸਾਲਾਂ ਵਿੱਚ ਪਹਿਲੀ ਵਾਰ ਜਾਪਾਨ ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਰੈਂਕਿੰਗ ਦੇ ਵਿੱਚ ਸਿਖਰ ਤੇ ਪਹੁੰਚ ਗਿਆ ਹੈ। ਹੈਨਲੇ ਪਾਸਪੋਰਟ ਇੰਡੈਕਸ ਵਿੱਚ ਸਾਥੀ ਏਸ਼ੀਅਨ ਪਾਵਰ ਹਾਊਸ ਸਿੰਗਾਪੁਰ ਆਪਣੇ ਤੌਰ ਤੇ ਪਹਿਲੇ ਨੰਬਰ ਤੇ ਹੈ। ਇਸ ਦੇ ਨਾਗਰਿਕ ਸੂਚਕਾਂਕ ਦੇ ਇੰਡੈਕਸ ਦੇ ਵਿੱਚੋਂ 227 ਦੇ ਵਿੱਚੋਂ 192 ਥਾਵਾਂ ਤੇ ਵੀਜ਼ਾ ਫ੍ਰੀ ਜਾ ਸਕਦੇ ਹਨ। ਜਰਮਨੀ, ਇਟਲੀ ਅਤੇ ਸਪੇਨ ਸਾਰੇ 190 ਥਾਵਾਂ ਤੱਕ ਵੀਜ਼ਾ ਮੁਕਤ ਪਹੁੰਚ ਦੇ ਨਾਲ ਦੂਜੇ ਸਥਾਨ ਤੇ ਚਲੇ ਗਏ ਹਨ। ਆਸਟ੍ਰੇਲੀਆ, ਫਿਨਲੈਂਡ, ਫਰਾਂਸ, ਲਕਸਮਬਰਗ, ਦੱਖਣੀ ਕੋਰੀਆ ਅਤੇ ਸਵੀਡਨ ਦੇ ਨਾਲ ਬਿਨਾਂ ਕਿਸੇ ਵੀਜ਼ੇ ਦੇ 199 ਡੈਸਟੀਨੇਸ਼ਨ ਤੱਕ ਪਹੁੰਚ ਦੇ ਨਾਲ ਜਾਪਾਨ ਸੰਯੁਕਤ ਤੀਜੇ ਜਾਂ ਸੰਯੁਕਤ 5ਵੇਂ ਸਥਾਨ ਤੇ ਆ ਜਾਂਦਾ ਹੈ। ਨਿਊਜ਼ੀਲੈਂਡ 187 ਦੇ ਸਕੋਰ ਦੇ ਨਾਲ 5ਵੇਂ ਸਥਾਨ ਤੇ ਹੈ। ਇਹ 2022 ਵਿੱਚ 7ਵੇਂ ਸਥਾਨ ਤੋਂ ਕਿਤੇ ਵੱਧ ਹੈ। ਅਫਗਾਨਿਸਤਾਨ ਸਿਰਫ 27 ਦੇ ਵੀਜ਼ਾ ਫ੍ਰੀ ਪਹੁੰਚ ਸਕੋਰ ਦੇ ਨਾਲ ਸਭ ਤੋਂ ਹੇਠਲੇ ਸਥਾਨ ਤੇ ਫਸਿਆ ਹੋਇਆ ਹੈ। ਇਸ ਤੋਂ ਬਾਅਦ ਇਰਾਕ ਦੇ ਵਸਨੀਕ 29 ਦੇਸ਼ਾਂ ਦੇ ਵਿੱਚ ਅਤੇ ਸੀਰੀਆ ਦੇ ਲੋਕ 30 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਜਾ ਸਕਦੇ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰਮੈਨ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਨੇ ਕਿਹਾ ਹੈ ਕਿ ਪਿਛਲੇ ਦਹਾਕੇ ਦੌਰਾਨ ਗਲੋਬਲ ਗਤੀਸ਼ੀਲਤਾ ਦੇ ਵਿੱਚ ਸੁਧਾਰ ਹੋਇਆ ਹੈ ਅਤੇ ਦੁਨੀਆ ਭਰ ਵਿੱਚ ਸਿਰਫ 8 ਦੇਸ਼ਾਂ ਕੋਲੋਂ 2013 ਦੇ ਮੁਕਾਬਲੇ ਅੱਜ ਘੱਟ ਵੀਜ਼ਾ ਫ੍ਰੀ ਪਹੁੰਚ ਹੈ। ਪਾਸਪੋਰਟ ਇੰਡੈਕਸ ਸੰਯੁਕਤ ਰਾਸ਼ਟਰ ਦੇ 193 ਮੈਂਬਰ ਦੇਸ਼ਾਂ ਅਤੇ 6 ਪ੍ਰਦੇਸ਼ਾਂ ਨੂੰ ਹੀ ਮਾਪਦਾ ਹੈ। ਇਹ ਸਾਲ ਭਰ ਨਿਯਮਤ ਤੌਰ ਤੇ ਅਪਡੇਟ ਹੁੰਦਾ ਹੈ ਅਤੇ ਵਰਤਮਾਨ ਦੇ ਵਿੱਚ ਸੰਯੁਕਤ ਅਰਬ ਅਮੀਰਾਤ ਨਿਊਜ਼ੀਲੈਂਡ ਨਾਲ ਸਾਂਝੇ 3ਵੇਂ ਜਾਂ ਸੰਯੁਕਤ 13ਵੇਂ ਸਥਾਨ ਤੇ ਹੈ। ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਰੈਂਕਿੰਗ ਨੂੰ ਕਿਵੇਂ ਦੇਖਦੇ ਹੋ। ਗਲੋਬਲ ਪਾਸਪੋਰਟ ਇੰਡੈਕਸ ਪਾਸਪੋਰਟਾਂ ਨੂੰ ਨਾ ਸਿਰਫ ਇਸ ਗੱਲ ਤੇ ਦਰਸਾਉਂਦਾ ਹੈ ਕਿ ਉਹਨਾਂ ਦੇ ਹੋਲਡਰ ਕਿੰਨੇ ਦੇਸ਼ਾਂ ਦੇ ਵਿੱਚ ਜਾ ਸਕਦੇ ਹਨ, ਸਗੋਂ ਕੁਆਲਿਟੀ ਆਫ ਲਾਈਫ ਅਤੇ ਨਿਵੇਸ਼ ਦੇ ਮੌਕਿਆਂ ਨੂੰ ਵੀ ਦਰਸਾਉਂਦਾ ਹੈ। ਇੰਡੈਕਸ ਦੇ ਲਈ ਵਿਸ਼ਵ ਬੈਂਕ, ਵਰਲਡ ਇਕਨੋਮਿਕ ਫੋਰਮ ਅਤੇ ਸਸਟੇਨੇਬਲ ਡਿਵਲਪਮੈਂਟ ਫੋਰਮ ਵਰਗੀਆਂ ਸੰਸਥਾਵਾਂ ਤੋਂ ਡਾਟਾ ਇਕੱਠਾ ਕੀਤਾ ਜਾਂਦਾ ਹੈ। ਬਿਊਰੋ ਰਿਪੋਰਟ, ਐਨਜੈਡ, ਪੰਜਾਬੀ ਨਿਊਜ਼।